ਥੋੜੀ ਲਾਈਫ ਦੀ ਜਰਨੀ ਕਿਦਾਂ ਦੀ ਰਹੀ ਜੀ ਹੁਣ ਤੱਕ ਦੀ ਜੀ? ਮੇਰੀ ਲਾਈਫ 'ਚ ਕੋਈ ਗੱਲਬਾਤ ਨਹੀਂ ਰਹੀ ਜੀ ਅੱਜ ਤੱਕ। ਮੈਂ ਕੋਈ ਗੱਲਬਾਤ ਕਿਹਦੇ ਨਾਲ ਜੇ ਕਿਵੇਂ ਕਹਿਣਾ ਕਿ ਚਾਹੁੰਦੇ ਹੋ ਜੀ? ਨਹੀਂ ਪਤਾ ਤਾਂ ਲੱਗਿਆ ਨਾ ਵੀ ਇਦਾਂ ਦੀ ਤੁਸੀਂ ਗੱਲਬਾਤ ਚਾਹੁੰਦੇ ਹੋ ਵੀ ਕਿਦਾਂ ਦੀ ਗੱਲਬਾਤ ਥੋੜੀ ਲਾਈਫ 'ਚ ਜੀ? ਇਹ ਹਰ ਤਰ੍ਹਾਂ ਦੀ ਚਾਹੁੰਦੀ ਬਸ ਬੰਦ। ਮਤਲਬ ਜ਼ੋਰ ਤੁਸੀਂ ਨੇ ਪੂਰਾ ਲਾ ਰੱਖਿਆ ਜੀ? ਹਾਂਜੀ ਜ਼ੋਰ। ਪਰ ਕੋਨਾ ਖੱਟਿਆ ਨਹੀਂ ਕਿਤੇ ਨੇ। ਕਿਦਾਂ ਦੀ ਵਾਈਫ ਚਾਹੁੰਦੇ ਹੋ ਜੀ? ਬਸ ਕੁੜੀ ਹੋਵੇ। कैमरा मारा जाए जी, पता लगे अखा जाए कि जहर पाया जी। हाय सत श्री अकाल जी सारयां नूं। स्टूडेंट महकमा चैनल देख रहे सारयां नूं असीं धन्नवाद करदे हां जी। तो अज दी जिहड़ियां रौनकां ने जी वह लगनगियां फरीदकोट दे विच। इंस्टीट्यूट दा जिहड़ा नाम है जी वह पहला बच्चे दसणगे ते फिर मैं दसूंगा। सो हाँ जी वीरो, इंस्टीट्यूट दा नाम की है जी? हाँ जी, इंस्टीट्यूट का नाम है जी सेफ वे, शहर फरीदकोट में खड़े। नवकिरण मैम, किन्ने टाइम तो तुसी आयल्स तां नहीं करदे, किन्ने टाइम तुसी पढ़ाउने हो जी? 6 मंथ तो। मैम जो तुसी पढ़दे सी ते हुण दे तुसी पढ़ाओ, किन्ना फर्क लगदा उस चीज़ दे विच जी? काफ़ी फर्क लगता है, जो पढ़ती सो पढ़ती, जो पढ़ाऊंगी तो पढ़ाऊंगी। थोड़ी मैम उस समय किन्ने के बैंड आ जाते सी जी? मेरे 7 आ गए। 7 आ जाते सी जी। तो हूँ जो सू बच्चे कोई ना कोई ना कोई देखो बच्चा 4.5 बड़ा देखो मिलते ही होना जी, तो उन्हें डील कि करते जी? बस डील की कदी कदी जी करता पजादा पर मजबूरी बन जाती है, मजबूरी बन जाती है। माड़े कर्म वाले तंग करते मैडम। नहीं नहीं मैम, स्कूल टाइम ते हुण दी लाइफ सानू किन्ना डिफरेंस लगता है जी? काफ़ी है, स्कूल हुंदा है, सेंटर वाला 10। पता लग गया स्कूल हुंदा है ते इंस्टीट्यूट हुंदा है। तकड़े मैं बचार कितों क्ढे कुलक्त जी बैठ के। सही गल है, सही गल। नहीं ठीक है जी, अज सू एक बहुत तकड़ी जानकारी मिली भी जो स्कूल है वो स्कूल होंगे तो इंस्टीट्यूट होंगे। मैम कि शौक रखते हो जी? शौक खान पीन का, कपड़े खरीदने का। मतलब शॉपिंग का थोड़ा शौक है जी? बाहर जाके थोड़े यही शौक रहने जी? हाँ बाहर जाके। मैम कंट्री जाना चाहते हो? उत्थे आके सोचते हो भी करना की लाइफ के पिछे जी? बेतोड़ के पैसे कमाने की करके बेतोड़ के पैसे बहुत आ होंगे जी। होर कोई गलबात तुहानू बच्चों की तुम पढ़ाओ तुम्हें लगता भी यार मैंने बच्चे की आह गल वधिया लगती है तो आह गल मैंने बच्चे की माड़ी लगती है जी? मतलब एज अ टीचर तुम्हें कि प्रॉब्लम्स ना तुम डील करते हो जी? बस जो कोई जवाक स्पीकिंग करन आंदा जो बोलते नहीं ना उदो खिज होंदी है, जो साडी स्पीकिंग लैके चले जाते आप बोलते। अच्छा जी, एक काम औखा हो जाता जी कई बार? मतलब उदो कोल सिर्फ स्टिक नहीं होंदी, जे होवे ना मैं मारना। बाज के रहे हो जे कदे मैंने तो जरूर रड़ाया फिर स्पीकिंग देना चाहे नहीं कम ठीक है जो कितना कि चलो हादसे कहने द्वारा मैं से भी गल जरूर कहेंगे भी कितना कि इस पक्षों का टीचर जी प्रॉब्लम है वो जरूर आँदी है। तो मैम कोई होर कोई गलबात थोड़े मन चो भी आपके समय की आपके समय हूँ कहीं बुढ़े हो गए जी कहीं मूँह चो निकल जाता बैठ जी। मतलब हूँ तक की लाइफ किमें रही ओवरऑल की खट्टे जी जो अगले बैंड ही खट्टे जी? बैंड ही खट्टे जी। जर्नी कि रही जी? बहुत बचपन की कोई गलबात जी? बचपन ਸੋ ਸਾਰਾ ਗੱਲ ਸੁਣਾਉਣ ਲੱਗਿਆ। ਹਾਂਜੀ ਸਰ ਜਰੂਰ ਸੁਣਾਵਾ, ਮਾਈਕ ਫੜੋ ਜੀ। ਇਹਨਾਂ ਦੀ ਹੋਈ ਜੀ? ਇਹਨਾਂ ਦੀ ਸੁਣਾ ਦਿਓ ਜੀ। ਇਹ ਇੱਕ ਵਾਰੀ ਬਚਪਨ 'ਚ ਮੂਤੇ ਡੱਗ ਪੈ ਸੀਗੇ ਜੀ, ਇਹਨਾਂ ਸੱਟ ਸੱਟ ਲੱਗੀ। ਅੱਛਾ ਬਚਪਨ ਤੁਸੀਂ ਇਕੱਠੇ ਹੋ ਜੀ? ਹਾਂਜੀ। ਫੇਰ ਠੀਕ ਹੈ ਜੀ, ਇਹ ਮੇਰੇ ਤੋਂ ਵੱਡੇ ਨੇ ਜੀ ਥੋੜੇ ਜਿਹੇ। ਅੱਛਾ ਅੱਛਾ, ਇਹ ਤੋਂ ਵੱਡੇ ਆ ਜੀ? ਹਾਂਜੀ, ਇਹ ਮੈਨੂੰ ਬਚਪਨ 'ਚ ਬਹੁਤ ਕੁੱਟਦੇ ਹੁੰਦੇ ਸੀਗੇ। ਠੀਕ ਹੈ ਜੀ।
ਫਿਰ ਹੁਣ ਤੁਸੀਂ ਭਾਂਗਾ ਟੂਟਾ ਕੱਢਦੇ ਹੋ ਜਦੋਂ ਵੱਡੇ ਹੋਏ ਜੀ ਫਿਰ? ਨਹੀਂ ਨਹੀਂ ਜੀ, ਮੈਨੂੰ ਮੈਂ ਅਜੇ ਵੀ ਡਰਦਾ ਜੀ ਉਹਨਾਂ, ਅਜੇ ਵੀ ਡਰਦੇ ਹੋ ਜੀ? ਕਿਹੜੀ ਕਿਹੜੀ ਡਰਦੇ ਹੋ ਜੀ? ਬਸ ਇਹਨਾਂ ਦੀਆਂ ਅੱਖਾਂ ਤੋਂ ਹੀ ਡਰ ਲੱਗਦਾ ਜੀ। ਅੱਖਾਂ ਦੇ ਸਾਥ ਜ਼ਰੂਰ ਮੈਂ ਕਹਿੰਦਾ ਕੈਮਰਾ ਮਾਰਿਆ ਜਾਏ ਜੀ, ਪਤਾ ਲੱਗੇ ਅੱਖਾਂ ਜਿਹਾ ਜਿਹਾ ਕਿਹੜਾ ਜ਼ਹਿਰ ਪਾਇਆ ਜੀ ਇਹਨਾਂ ਦੀ। ਨਹੀਂ ਠੀਕ ਹੈ, ਅੱਖਾਂ ਬਹੁਤ ਸੋਹਣੀਆਂ ਨੇ ਮੈਂ ਤੁਹਾਡੀਆਂ ਜੀ। ਥੈਂਕ ਯੂ। ਉਹ ਮੁੰਡੇ ਮੈਂ ਫੇਰ ਕਹਿੰਦਾ ਮੁੰਡੇ ਰਾਮੀ ਹੁੰਦੇ ਆ। ਨਹੀਂ ਨਹੀਂ ਬਹੁਤ ਬਹੁਤ ਸ਼ੁਕਰੀਆ। ਮੈਂ ਹੋਰ ਕੋਈ ਸਰ ਗੱਲਬਾਤ ਜੀ, ਤੁਹਾਡੀ ਲਾਈਫ ਦੀ ਜਰਨੀ ਕਿੱਦਾਂ ਦੀ ਰਹੀ ਜੀ ਹੁਣ ਤੱਕ ਦੀ ਜੀ? ਮੇਰੀ ਲਾਈਫ 'ਚ ਕੋਈ ਗੱਲਬਾਤ ਨਹੀਂ ਰਹੀ ਜੀ ਅੱਜ ਤੱਕ। ਮੈਂ ਕੋਈ ਗੱਲਬਾਤ ਕਿਹਦੇ ਨਾਲ ਜੇ ਕਿਵੇਂ ਕਹਿਣਾ ਕਿ ਚਾਹੁੰਦੇ ਹੋ ਜੀ? ਨਹੀਂ ਪਤਾ ਤਾਂ ਲੱਗਿਆ ਨਾ ਵੀ ਇੱਦਾਂ ਦੀ ਤੁਸੀਂ ਗੱਲਬਾਤ ਚਾਹੁੰਦੇ ਹੋ, ਵੀ ਕਿੱਦਾਂ ਦੀ ਗੱਲਬਾਤ ਤੁਹਾਡੀ ਲਾਈਫ 'ਚ ਜੀ? ਮਤਲਬ ਜ਼ੋਰ ਤੁਸੀਂ ਨੇ ਪੂਰਾ ਲਾ ਰੱਖਿਆ ਜੀ? ਹਾਂਜੀ, ਪਰ ਕੋਈ ਖੱਟਿਆ ਨਹੀਂ ਕਿਸੇ ਨੇ। ਕਿੱਦਾਂ ਦੀ ਵਾਈਫ ਚਾਹੁੰਦੇ ਹੋ ਜੀ? ਬਸ ਕੁੜੀ ਹੋਵੇ। ਅੱਛਾ, ਓਨਲੀ ਕੁੜੀ ਹੋਵੇ ਜੀ? ਵੈਰੀ ਡਾਊਨ ਟੂ ਅਰਥ। ਅੱਛਾ ਜੀ, ਵੈਰੀ ਡਾਊਨ ਟੂ ਅਰਥ ਕੁੜੀ ਹੋਵੇ ਜੀ? ਨਹੀਂ, ਇਹ ਡਾਊਨ ਟੂ ਅਰਥ ਤਾਂ ਇਹ ਕੁਆਲਿਟੀ ਮੰਗਦੇ, ਕੁੜੀ ਹੋਵੇ ਬਸ। ਅੱਛਾ, ਇਕੱਲੀ ਕੁੜੀ ਹੋਵੇ ਜੀ? ਹੋਰ ਕੁੜੀ ਚ ਕਿ ਕੋਈ ਵੀ ਹੋਰ ਕੁਛ ਨਹੀਂ? ਨਹੀਂ ਫਿਰ ਵੀ ਤੁਹਾਡੀ ਮੰਗ ਕੀ ਹੈ? ਚਲੋ ਇਹਦੇ ਨਾਲ ਵੱਲੋਂ ਆ ਗਈ ਮੰਗ ਜੀ, ਤੁਹਾਡੇ ਵੱਲੋਂ ਮੰਗ ਕੀ ਹੈ? ਕੋਈ ਵੀ ਕੋਈ ਦੋ ਮੰਗਾਂ ਜੀ, ਵੀ ਮੈਨੂੰ ਕੁੜੀ ਇੱਦਾਂ ਚਾਹੀਦੀ, ਕੀ ਪਤਾ ਕੋਈ ਮਿਲ ਜੇ ਜੀ? ਸ਼ਾਇਦ ਕੱਲ੍ਹ ਚ ਮੈਮ ਕੀ ਹੋਇਆ, ਬਹੁਤ ਸੋਹਣਾ ਸਰ ਕੰਮ ਹੁੰਦਾ ਜੀ। ਮੇਰਾ ਵਿਆਹ ਦਾ ਚਾਅ ਜੀ ਆਸੇ ਪਾਸੇ ਵਾਲਿਆਂ ਨੂੰ ਵੀ ਬਹੁਤ ਹੈ। ਆਸੇ ਪਾਸੇ ਵਾਲਿਆਂ ਨੂੰ ਕਿਉਂ ਹੋਵੇ? ਨਹੀਂ, ਕਦੋਂ ਇਹਦਾ ਵਿਆਹ ਦੇਖੀਏ। ਅੱਛਾ ਫੇਰ ਠੀਕ ਹੈ ਜੀ, ਫੇਰ ਠੀਕ ਹੈ ਜੀ। ਨਹੀਂ ਇਹ ਗੱਲ ਜਾਇਜ਼ ਹੈ ਜੀ। ਤੇ ਫਿਰ ਕਦੋਂ ਕਰਾਉਣਾ ਵਿਆਹ ਜੀ? ਜਦੋਂ ਕੁੜੀ ਮਿਲ ਗਈ। ਅੱਛਾ, ਹਜੇ ਤੱਕ ਕੋਈ ਕੁੜੀ ਮਿਲੀ ਨਹੀਂ ਤੁਹਾਨੂੰ ਜੀ? ਨਹੀਂ, ਰੱਬ ਤਰਾਸ਼ ਕਰ ਰਿਹਾ ਨਾ ਵੀ, ਤਰਾਸ਼ ਰਿਹਾ। ਮਿਲ ਗਈ ਜੀ, ਮਿਲ ਗਈ। ਸੱਚਾ ਇਹ ਕਿਵੇਂ ਥੋੜੇ ਕੁ ਟਾਈਮ ਬਾਅਦ ਯਾਦ ਆਉਂਦੇ ਜੀ? ਉਹ ਫਿਰ ਉਹਨੂੰ ਪਤਾ ਸੀਗਾ ਜੀ। ਅੱਛਾ ਜੀ, ਮਤਲਬ ਹੁਣ ਪੜਦਾ ਬਾਹਰ ਆ ਗਿਆ ਤੁਹਾਡਾ ਮੀਨ ਜੀ, ਫਿਰ ਉਹ ਸਾਰਿਆਂ ਨੂੰ ਥੋੜੀ ਦੱਸਣਾ ਹੈ। ਇਹ ਗੱਲ ਠੀਕ ਹੈ ਜੀ। ਮੈਮ ਫੜਾਈ ਇੱਕ ਮਿੰਟ ਲਈ, ਮੈਮ ਕਿੱਦਾਂ? ਮੈਂ ਮਾਈਕ ਫੜਾਈ ਕਿਹਾ ਸੀ ਮੈਂ। ਤੁਹਾਡੇ ਅਕੋਰਡਿੰਗ ਮੈਂ ਤੁਸੀਂ ਕਿੱਦਾਂ ਦੀ ਸੱਸ ਦੀ ਮੰਗ ਕਰਦੇ ਹੋ ਵੀ ਸੱਸ ਹੈ ਜਿਹੜੀ ਉਹ ਇੱਦਾਂ ਦੀ ਹੋਣੀ ਚਾਹੀਦੀ ਹੈ ਜੀ? ਮੇਰੀ ਮੰਮੀ ਵਰਗੀ। ਮੰਮੀ ਵਰਗੀ ਜੀ? ਨਹੀਂ ਚਲੋ, ਇਹ ਇੱਕ ਬਹੁਤ ਮੈਮ ਤੁਸੀਂ ਸੋਹਣੀ ਗੱਲ ਕਹੀ ਹੈ ਜੀ। ਸੋ ਇਸ ਗੱਲ ਦੀ ਵੀਰੇ ਜ਼ਰੂਰ ਤਾੜੀਆਂ ਲਾ ਦਿਉ। ਹਰ ਇੱਕ ਸੱਸ, ਹਰ ਇੱਕ ਮਾਂ ਵਰਗੀ ਹੋਣੀ ਵੀਰੇ ਬਹੁਤ ਜ਼ਰੂਰੀ ਹੈ। ਅਤੇ ਤੁਸੀਂ ਮੈਮ ਵਿਆਹ ਕਦੋਂ ਕਰਾਉਣਾ ਜੀ? ਹਾਲੇ ਤਾਂ ਮੇਰੀ ਉਮਰ ਨਹੀਂ। ਕਿੰਨੀ ਉਮਰ ਹੋਈ ਹੈ ਜੀ? ਆਈ ਐਮ 17। ਅੱਛਾ, 17 ਸਾਲ? ਯੈਸ। ਫਿਰ ਤਾਂ ਮੇਰਾ ਜਵਾਕ, ਫਿਰ ਤਾਂ ਪੁੱਤ ਤਾਂ ਮੈਂ ਵੱਡਾ ਹੈਗਾ। ਨਹੀਂ ਨਹੀਂ ਠੀਕ ਹੈ ਜੀ। ਅੱਛਾ ਮੈਮ, ਵੀ ਬਹੁਤ ਛੋਟੀ ਉਮਰ ਹੈ ਨਾ ਜੀ? ਚਲੋ ਇਹ ਵੀ ਗੱਲ ਕਿਤੇ ਨਾ ਕਿਤੇ ਜ਼ਰੂਰੀ ਹੈ ਵੀ ਅੱਜ ਕੱਲ੍ਹ ਜਿਹੜਾ ਪੰਜਾਬ ਦਾ ਆਪਾਂ ਯੂਥ ਗੱਲ ਵਿੱਚ ਆਏ, ਬੇਸ਼ੱਕ ਉਹ ਕੁੜੀ ਹੋਵੇ ਚਾਹੇ ਉਹ ਮੁੰਡਾ ਹੋਵੇ, ਸੋ ਛੋਟੀ ਉਮਰਾਂ 'ਚ ਹੀ ਜਿਹੜੇ ਡਰੀਮ ਨੇ ਉਹ ਸੋਚੋ, ਉਹਨਾਂ ਨੂੰ ਪੂਰਾ ਕਰਨ ਲਈ ਬਾਹਰ ਜਾਣ ਲਈ ਸਾਡੇ ਬੱਚੇ ਤਿਆਰ ਨੇ। ਸੋ ਇਸ ਗੱਲ 'ਤੇ ਵੀਰੇ ਜ਼ਰੂਰ ਆਪਣੇ ਬੱਚਿਆਂ ਲਈ, ਆਪਣੇ ਬੱਚਿਆਂ ਲਈ ਨਹੀਂ ਮਤਲਬ ਮੈਂ ਆਪਣੇ ਸਾਰੇ ਲਈ ਤਾੜੀ ਲਾ ਦਿਓ, ਤਾੜੀ ਲਾ ਦਿਓ ਯਾਰ। ਬਹੁਤ ਮੈਮ, ਕੋਈ ਹੋਰ ਕੋਈ ਗੱਲਬਾਤ ਜ਼ਰੂਰ ਦੱਸੋ ਜੀ ਇਸ ਕਲਾਸ ਦੀ, ਜਾਂ ਕੋਈ ਸ਼ੌਂਕ ਦੀ, ਤੁਹਾਡੇ ਕਿੱਦਾਂ ਦੇ ਸ਼ੌਂਕ ਨੇ, ਕੋਈ ਵੀ ਗੱਲਬਾਤ ਜੀ ਹੁਣ ਤੱਕ ਦੀ ਜੀ? ਗਲਤੀ ਨਾ ਗਈ ਜੀ?